ਮੈਂ ਅੱਜ ਆਪਣੀ ਇਸ ਪੋਸਟ ਦੇ ਜ਼ਰੀਏ ਪੰਜਾਬ ਦੇ ਵਾਸੀਆਂ ਨੂੰ ਜੋ ਨਸ਼ੇ ਦੇ ਖਿਲਾਫ਼ ਹਨ ਇੱਕ ਅਪੀਲ ਕਰਨੀ ਚਾਹੁੰਦਾ ਹਾਂ ਕਿ ਮੈਂ ਮਿਤੀ 19/8/19 ਨੂੰ ਗੁਪਤ ਸੂਚਨਾ ਦੇ ਆਧਾਰ 'ਤੇ ਇੱਕ ਨਸ਼ਾ ਤਸਕਰ ਕਾਬੂ ਕੀਤਾ ਸੀ ਜਿਸ ਦਾ ਨਾਮ ਹਰਵਿੰਦਰ ਸਿੰਘ ਪੁੱਤਰ ਮੇਰ ਸਿੰਘ ਵਾਸੀ ਮੋਲੇਪੁਰ ਜਿਸ ਪਾਸੋਂ ਕਰੀਬ 4200 ਗੋਲੀ ਨਸ਼ੀਲੀ ਜਿਸ ਨੂੰ ਲੀਮੋਟਿਲ ਵੀ ਕਿਹਾ ਜਾਂਦਾ ਹੈ ਬਰਾਮਦ ਕੀਤੀ ਸੀ। ਬਾਅਦ ਵਿੱਚ ਪਤਾ ਲੱਗਿਆ ਕਿ ਉਹ ਮੌਜੂਦਾ ਸਰਪੰਚ ਮੋਲੇਪੁਰ ਦਾ ਭਰਾ ਹੈ ਜੋ ਕਿ ਅਫਸਰਾਂ 'ਤੇ ਪੋਲੀਟੀਕਲ ਦਬਾਅ ਬਣਾ ਕੇ ਪਰਚਾ ਕੈਂਸਲ ਕਰਾਉਣਾ ਚਾਹੁੰਦਾ ਹੈ ਅਤੇ ਮੇਰੇ 'ਤੇ ਝੂਠੇ ਇਲਜ਼ਾਮ ਲਾ ਕੇ ਮੈਨੂੰ ਸਸਪੈਂਡ ਕਰਾਉਣ ਦੀ ਧਮਕੀਆਂ ਦਿੰਦਾ ਹੈ। ਮੈਂ ਆਪ ਸਭ ਨੂੰ ਅਪੀਲ ਕਰਨੀ ਚਾਹੁੰਦਾ ਹਾਂ ਕਿ ਮੈਂ 7-8 ਮਹੀਨਿਆਂ ਤੋਂ ਥਾਣਾ ਮੋਲੇਪੁਰ ਵਿੱਚ ਤੈਨਾਤ ਹਾਂ ਅਤੇ ਮੈਂ ਆਪਣੀ ਤੈਨਾਤੀ ਦੌਰਾਨ ਲੱਖਾਂ ਕਰੋੜਾਂ ਦੇ ਹਿਸਾਬ ਨਾਲ ਨਸ਼ੀਲੇ ਪਦਾਰਥ ਫੜੇ ਹਨ ਜਿਸ ਵਿੱਚ ਮੈਨੂੰ ਮਾਣਯੋਗ SSP ਸਾਹਿਬ ਨੇ ਸਨਮਾਨਿਤ ਵੀ ਕੀਤਾ ਗਿਆ ਸੀ। ਸੋ ਮੈਂ ਆਪ ਸਭ ਨੂੰ ਅਪੀਲ ਕਰਦਾ ਹਾਂ ਕਿ ਮੇਰੀ ਇਸ ਪੋਸਟ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਮਾਣਯੋਗ CM ਸਭ ਤੱਕ ਪਹੁੰਚਾਈ ਜਾਵੇ ਤਾਂ ਜੋ ਇਹੋ ਜਿਹੇ ਮਾੜੇ ਸਰਪੰਚ ਜੋ ਨਸ਼ਾ ਤਸਕਰੀ ਕਰਦੇ ਹਨ ਮੇਰੇ ਜਾਂ ਮੇਰੇ ਕਿਸੇ ਹੋਰ ਮੁਲਾਜ਼ਮ ਦਾ ਨੁਕਸਾਨ ਨਾ ਕਰ ਸਕਣ। ਆਪ ਸਭ ਨੂੰ ਹੱਥ ਬੰਨ ਕੇ ਬੇਨਤੀ ਹੈ ਕਿ ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕੀਤਾ ਜਾਵੇ ਤਾਂ ਜੋ ਇਸ ਨਸ਼ੇ ਖਿਲਾਫ਼ ਵਿੱਢੀ ਮਹਿਮਾਨ ਨਿਰਡਰ ਜਾਰੀ ਰੱਖਿਆ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Hello everyone, my name is Devya Sethi. I am from Fagwada और मैं 25 साल की हूँ। One of my friend from Jalandhar, उन्होंने मुझे body fat के बारे में बताया। सिर्फ 3 महीने यहाँ पे स्पेंड करने के बाद मैंने टोटल वेट लॉस यहाँ पे 16 kg किया है और मेरा इंच लॉस भी 70+ किया है। I would like to say, please come here for a healthy weight loss and you will see the results. Thank you so much. ਅੱਜ ਤੋਂ